हाँ जी, अज आपां तुहाडे नाल सिंधी बूटी शेयर करन लगे हां। देखो ये तुसीं देख के इत्थों प्रॉपर समझ सकदे हो इहनूं भी आपां ने ये किस तरह बनाउणी हैगी। सो जे तुहानूं ये देख के समझ नहीं आउंदा तां पहलां मैं चैनल ते एक वीडियो अपलोड करी हुई है, उहदे विच मैं स्टैप बाय स्टैप सारा बिल्कुल समझाया होया भी ये बूटी किस तरह बनाउणी आ। तुसीं जाके चैनल ते वो वाली वीडियो देख के बूटी सीख सकदे हो। ਤੇ ਜੇ ਤੁਸੀਂ ਚਾਹੋ ਤਾਂ ਇਹ 'ਤੇ ਵੀ ਤੁਸੀਂ ਇਹਨੂੰ ਵੀਡੀਓ ਨੂੰ ਦੁਬਾਰਾ ਰਿਪੀਟ ਚਲਾ ਕੇ ਸਮਝ ਸਕਦੇ ਹੋ ਵੀ ਇਹ ਜਿਹੜੀ ਬੂਟੀ ਆਪਾਂ ਕਿਸ ਤਰ੍ਹਾਂ ਬਣਾਉਣੀ ਆ। ਬਿਲਕੁਲ ਸੌਖੀ ਜੀ ਇਹ ਸਿੰਧੀ ਬੂਟੀ ਹੈ ਜੀ, ਤੇ ਤੁਸੀਂ ਵੀਡੀਓ ਨੂੰ ਨਾਲ ਦੇਖ ਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰੋਗੇ ਤਾਂ ਤੁਸੀਂ ਇਹ ਬੂਟੀ ਨੂੰ ਸਿੱਖ ਜਾਓਗੇ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਥੇ ਤੁਸੀਂ ਜਦੋਂ ਧਿਆਨ ਨਾਲ ਇਹਨੂੰ ਦੇਖੋਗੇ ਸਮਝੋਗੇ ਤਾਂ ਤੁਹਾਨੂੰ ਇਹ ਬੂਟੀ ਹੈ ਜਿਹੜੀ ਬਣਾਉਣੀ ਆ ਜੂਗੀ। ਬਿਲਕੁਲ ਸੌਖੀ ਬੂਟੀ ਹੈ ਇਹ, 2 ਸਟੈਪ ਇਹਦੇ ਹੁੰਦੇ ਨੇਗੇ, 2 ਰਾਊਂਡ 'ਚ ਇਹ ਬੂਟੀ ਹੈ ਜਿਹੜੀ ਆਪਣੀ ਕੰਪਲੀਟ ਹੋ ਜਾਂਦੀ ਹੈ। ਤੇ ਪਹਿਲਾਂ ਮੈਂ ਚੈਨਲ ਤੇ ਜਿਹੜੀ ਇੱਕ ਵੀਡੀਓ ਅਪਲੋਡ ਕਰੀ ਹੋਈ ਹੈਗੀ ਉਹ ਆਪਾਂ ਨੇ ਇਹਦੇ ਉੱਤੇ 1 2 3 4 ਇਸ ਤਰ੍ਹਾਂ ਨੰਬਰ ਲਿਖ ਕੇ ਸਾਰਾ ਪ੍ਰੋਪਰ ਸਮਝਾਇਆ ਹੋਇਆ। ਤੁਸੀਂ ਜਾ ਕੇ ਉਹ ਵਾਲੀ ਵੀਡੀਓ ਦੇਖ ਕੇ ਆਪਣੀ ਜਿਹੜੀ ਇਹ ਬੂਟੀ ਬਣਾਉਣੀ ਹੈ ਸਿੱਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਹ ਵਾਲੀ ਬੂਟੀ ਨਾਲ ਆਪਣੇ ਜਿਹੜੇ ਸੂਟ ਨੇਗੇ ਹਲਕੇ ਡਿਜ਼ਾਈਨ ਬਣਾ ਕੇ ਘਰ ਵਿੱਚ ਹੀ ਤਿਆਰ ਕਰ ਸਕਦੇ ਹੋ।